निमाने देवान निताने देवान नियोगे नियोगो तारण तारण सह श्री गुरु सह महाराज जी पावन पवित्र हजूरी अंदर सच विराजी गुरु संगत जी आओ सब तो पहला दास दे अपनी हाजरी गुरु साहब जी के रजिस्टर उत्ते पते की सांझ नाल दर प्रवान करिए जी प्यार नाल सत्कार नाल अते गज के पते की सांझ पाउणे जी वाहिगुरु जी का खालसा वाहिगुरु जी की फतह। गुरु प्यार वाले बड़ा ही सुभागा दिवस है कल युग में कीर्तन करता हुआ गुरमुख जपिए लाए त्याग गुरु साहब ने बख्शिश की थी असि गुरु साहब की बाणी कीर्तन रूप दे विच स्वरण की सांझ की आनंद माने गुरु सवारे एक बाणी ही है जिहड़ी सानू इस कल युग के माहौल के विचों बाहर कढ़ के उठा के कलयुग दे विच इक बाणी ही ऐसा जहाज है जिहड़ा सानू इस होर कलयुग दे गारे विचों चिकड़ विचों कढ़ के लै जाए। इह संगत रूपी जहाज ही है ते गुरु सवारियो जे संगत ना कीती गुरु दी ते फिर इस चिकड़ दे विच साडे पैर इस तरीके नाल फसणगे कि असीं इस चिकड़ दे विच डुब के रह जाएंगे। ਗੁਰਸਰ ਪ੍ਰਮਾਨ ਕਹਿੰਦੇ ਕਰਦੇ ਨੇ ਕਿ ਮੈਂ ਸੰਸਾਰ ਸਮੁੰਦਰ ਤੋਂ ਬੜੇ ਹੀ ਜੀਵ ਐਸੇ ਦੇਖੇ ਨੇ ਜਿਨ੍ਹਾਂ ਦੇ ਪੈਰ ਜਿਹੜੇ ਇਸ ਕਲਯੁਗ ਰੂਪ ਚਿੱਕੜ ਦੇ ਵਿੱਚ ਤੁਰਦੇ ਨਹੀਂ ਫਸ ਜਾਂਦੇ ਨੇ। ਪੰਕਜ ਮੋਹ ਪੱਗ ਨਹੀਂ ਚੱਲ ਹਮ ਦੇਖਾ ਤੇ ਡੁੱਬੀਆਂ ਡੁੱਬ ਗਏ। ਸੋ ਜ਼ਰੂਰੀ ਹੈ ਕਿ ਅਸੀਂ ਜਹਾਜ਼ ਤੇ ਚੜੀਏ जहाज ते चढ़ना जरूरी है चढ़ना असी गुरु की कृपा नाल है पहल साडे वल्लों होएगी एक कदम दी ते बाकी दे जिहड़े कदम ने ना करोड़ां कदम हजारां कदम गुरु सवारे गुरु आप गलों के च रहे चरण शरण गुर एक पैदा है जाए चंद एक पैदा चरण शरण गुर एक पैदा है जाए चंद सतगुर कोट पैदा आगे होए लेव है। पर पहला शर्त है कि एक पैदा तू लैग पहला शर्त है कि एक पैर जड़ा तू गुरु वल बता ते करोड़ा ही पैर गुरु महाराज आप अगे हो के तेनू गल वगड़ी गल पैण गे। असीं सारे परिवार वाले हाँ असीं देखते ना जिदन साडा छोटा जिहा बच्चा पहला पैर पुटदा है रड़न तों बाद एक माता या एक पिता उस पहला पैर पुटन तक देखता रहता है बड़े चार जो पहला पैर पुटता है ना दूसरा पैर पुटन के पैर मेरे वो डगमगा डिगन लगता है तो जी माता है ना वो दस पैर भज के ना छेती में जाकर डगमगड़ी चला लगे। गुरु सवार जे दुनियावी माता अपने पुत्र पैर तरीके डगमगड़ी च लै सकती है तो जेड़ा वो तू मेरा माता तू मेरा पिता तू मेरा मंदब तू मेरा भ्राता हर जी माता हर जी पिता हर जी प्रतिपालक हर जी मेरी सार करे हम हर के बालक क्यों परमात्मा क्यों के नहीं लेगा। सो भागा वाले हो कि एक पैर जो पहला पैर है ना इस संगत रूपी जहाज में असी आए ते गुरु साहब ने साडी बाह फड़ी जो असं ध्यान मारते कोई भी सफर हो पैदा पैदा करके मुक ही जाता है चाहे वह लोगों का हो चाहे पशुओं का हो चाहे पंछियों का हो पंछी को अपना पैदा मुकाने वास्ते दो बर की लोड़ है पंछी भी दो बर के सहारे उठता है जी उस तरीके सिख भी दो बर के सहारे अपना जोड़ा है यह सफर तय कर ਉਹ ਦੋ ਪਰ ਕਿਹੜੇ ਨੇ ਸਿੱਖ ਦੇ ਇੱਕ ਬਾਣੀ ਤੇ ਦੂਜਾ ਪਰ
जिस सिख को बाणी ते बाणा है ओदा सफर जिहड़ा उड के तय हो जाता है। जदों असीं रहत मर्यादा पढ़ते हैं ना ग्रंथ साहिब जी, उत्थे सिख दी रहणी दो प्रकार दी, एक सक्षी रहणी एक पत्थर। सच्ची रहने तो भाव अपना रोज का नित नियम का जीवन, पंथक रहने का अर्थ है कि पंथ के विच उन्हें किस तरह अपनी सेवा करना कर ली। जिहड़ी सच्ची रहनी है उहदे दो परते सिख दे, एक बाणी ते दूसरा बाणा, ते पंथक रहनी दे भी दो परते, सच्ची रहनी दे बाणी ते बाणा, पंथक रहणी दे देव ते तेग। पंथक रहणी दे देव ते तेग, जिन्ना देव चलाई तेग वाई, देख के आगे गुरु सवारियो। साडा सारा जिहड़ा इतिहास है ना वह देव ते तेग दी खोज है। जिहड़ा झाती मारियो देख की आरंभता होती है। हम जो देख शब्द है ना बड़ा ही चकित करने वाला शब्द है। देगा बरताइया, देगा चाड़िया, देख के हथ ने मूह भांडा जरा बड़े खुले मूह है। इसके अर्थ सिर्फ भांडा नहीं है खुले मूह वाला, यह वो चिन्ह दसता है कि गुरु घर के बेच इना विशाल हिरदा है, ऐसे ही दया गुरु घर के विच पई है, ऐसे ही संतोख है वड्डे दिलां वाले वड्डे जिगरियां वाले इस दर ते आउंदे ने ते भर भर खजाने लैके जांदे ने। जो मंगदे हां गुरु साहिब तों उह मिलदा है, जो मंगे ठाकुर अपने दे सोई सोई देवे। जो भी सब कुछ उहदे घर दे विच है, ते जेड़ी चीज घर विच होवे कोई मंगण आ जाए ते असीं दे दिंदे। सुभाव सुभाव है घर का तेरा सब कुछ है, सब कुछ। सो ए देग अते तेग तो सारा इतिहास जिहड़ा है उसे जिहड़ा हुंदी है सिख दी, सारा इतिहास जिहड़ा कलम पर हुंदा है। कलम शब्द तो मैनूं इक गल याद आई, कलम शब्द बहुत ही पावरफुल अर्थपूर्ण शब्द है। कलम कलम शब्द नूं असीं तीन तरीकियां नाल वरतदे हां। कलम लिखण वाली कलम, जिस दे नाल कुछ लिखिया जावे या जिस दे नाल इतिहास लिखिया गया होवे, लिखण वास्ते कलम। दूसरे तरां ते कलम अर्थ आउंदा है जी जो असी कोई फुल का बूटा लगाना है ना घरे या गुलाब का खास करके, उस बूटे की टाणी लैके असं कहने की कलम लिया है बूटा लाने। तो तीसरे थान यह शब्द जोड़ा ना ये बहुत बड़ा अर्थ रखता है। पहले थान से कलम करके कलम बनती है, दूजे थान से फुल की डंडी को कलम करके फुल का बूटा तैयार किया जाता है, ते तीजे थान से शहीद का सिर कलम करके इतिहास बनाया जाता है। पेन की कलम, फुल के बूटे की कलम, ते तीसरा शहीदों का सिर कलम। लिखण तो लैके इतिहास, लिखण तो लैके इतिहास बनाउण तक यह शब्द जिहड़ा काम करता है। हुण कलम दा नाम कलम क्यों है? जिस शहीद ने इतिहास बनाया उन्हें अपना सिर कलम कराया, पर जिहड़ा पहले जिहड़ी कलम ने इतिहास लिखना है वह भी जिन्ना चिर अपना पहला सिर कलम नहीं कराउंदी अगे लिखी नहीं होंगी और इतिहास नहीं लिख सकती। एक शहीद इतिहास विच शहीद हो के इतिहास रच रहा है, पर उस इतिहास को लिखण वास्ते एक कलम भी अपना सिर बढ़ाउणा। दूसरी गल, बूटे के पौधे के
ਬੂਟੇ ਦੇ ਰੂਪ ਵਿੱਚ ਆਉਣ ਵਾਸਤੇ ਜਿਹੜੀ ਅਸੀਂ ਕਲਮ ਲਗਾਉਂਦੇ ਉਸ ਦੇ ਅਰਥ ਕੀ ਹਨ? ਉਸ ਦੇ ਅਰਥ ਇਹ ਹਨ ਕਿ ਪਹਿਲਾਂ ਆਪ ਗਵਾਏ ਸੌ ਮਿਲੇ, ਪਹਿਲਾਂ ਆਪਣਾ ਆਪ ਗਵਾਉਣਾ, ਆਪਣਾ ਸਿਰ ਕਲਮ ਕਰਾਉਣਾ, ਫਿਰ ਹੀ ਤੇਰੇ ਉੱਤੇ ਰੰਗ ਬਿਰੰਗੇ ਫੁੱਲ ਲੱਗਣਗੇ। ਫਿਰ ਹੀ ਤੂੰ ਖਿੜਿਆ ਫੁੱਲ ਪ੍ਰੋਵਾਈਡ ਕਰ ਸਕਦਾ ਹੈ ਲੋਕਾਂ ਨੂੰ, ਫਿਰ ਹੀ ਸੁਗੰਧਤ ਤੂੰ ਦੇ ਸਕਦਾ ਹੈ, ਫਿਰ ਹੀ ਸੁਹਾਪਣ ਤੂੰ ਦੇ ਸਕਦਾ ਹੈ, ਫਿਰ ਤੂੰ ਖੇੜੇ ਜਿਹੜੇ ਨੇ ਹਾਲਾਤ ਜਿਹੜੇ ਨੇ ਉਹ ਕਿਸੇ ਦੀ ਜ਼ਿੰਦਗੀ ਵਿੱਚ ਪਾ ਸਕਦਾ ਹੈ। ਭਾਗਾਂ ਵਾਲਿਓ ਇੱਕ ਚੱਲਦਾ ਚੱਲਦਾ ਬੇਨਤੀ ਕਰਾਂ, ਮਨੁੱਖ ਪੰਜ ਰਸਾਂ ਨਾਲ ਜੁੜਿਆ ਹੈ। ਅਸੀਂ ਕਈ ਵਾਰ ਕਹਿੰਦੇ ਨਾ ਕਿ ਤੂੰ ਜਾਣ ਨੂੰ ਕਿਸੇ ਦਾ ਜੀ ਨਹੀਂ ਕਰਦਾ ਦੁਨੀਆਂ 'ਚ, ਕਿਉਂ? ਕਿਉਂਕਿ ਮਨੁੱਖ ਪੰਜ ਰਸਿਆਂ ਨਾਲ ਜੁੜਿਆ ਹੈ, ਸਵਾਦ, ਸਮੈਲ, ਸਵਰਨ, ਸਪਰਸ਼। ਇਹ ਜਿਹੜੇ ਰਸ ਨੇ ਨਾ, ਇਹ ਰਸਾਂ ਦੇ ਨਾਲ ਜੁੜਨ ਕਰਕੇ ਇਸ ਮਾਤ ਲੋਕ ਵਿੱਚ ਇੱਥੇ ਰਹਿਣਾ ਚਾਹੁੰਦਾ, ਇਹ ਰਸਾਂ ਦਾ ਆਨੰਦ ਮਾਣਨਾ ਚਾਹੁੰਦਾ। ਤੇ ਹਮੇਸ਼ਾ ਜਿੱਥੇ ਵੀ ਦੇਖੋ ਫੁੱਲ ਦੀ ਉਦਾਹਰਣ ਦਿੱਤੀ ਜਾਂਦੀ ਹੈ, ਕਿਉਂਕਿ ਇਹ ਪੰਜੇ ਦੇ ਪੰਜੇ ਰਸ ਫੁੱਲ ਵਿੱਚ ਮੌਜੂਦ ਹੈ। ਚਲੋ ਮੇਰਾ ਇਹ ਵਿਸ਼ਾ ਨਹੀਂ ਹੈ, ਮੈਂ ਚੱਲਦਾ ਚੱਲਦਾ ਗਾਹ ਚੱਲਾਂ। ਸੋ ਇਹ ਕਲਮ ਸ਼ਬਦ ਬਹੁਤ ਵੱਡਾ ਮਹੱਤਵ ਰੱਖਦਾ ਆਪਣੇ ਆਪ ਵਿੱਚ। ਇਸ ਕਲਮ ਦੇ ਨਾਲ ਹੀ ਇਤਿਹਾਸ ਦੀ ਸਿਰਜਣਾ ਹੋਈ। ਜੇ ਸਿਰ ਕਲਮ ਨਾ ਹੁੰਦੇ ਤੇ ਇਤਿਹਾਸ ਨਹੀਂ ਸੀ ਬਣਨੇ, ਤੇ ਜੇ ਕਲਮ ਆਪਣਾ ਸਿਰ ਕਲਮ ਨਾ ਕਰਾਉਂਦੀ ਤੇ ਇਤਿਹਾਸ ਲਿਖਿਆ ਨਹੀਂ ਸੀ। ਇਤਿਹਾਸ ਕੀ ਹੈ? ਸਾਡੇ ਗੁਰੂ ਸਾਹਿਬਾਂ ਨੇ, ਸਾਡੇ ਸਿੰਘਾਂ ਨੇ, ਸਾਡੇ ਸੂਰਿਆਂ ਨੇ ਜਿਹੜੇ ਧਰਮ ਯੁੱਧ ਲੜੇ, ਜਿਹੜੇ ਸਾਕੇ ਕੀਤੇ, ਜਿਹੜੀਆਂ ਸ਼ਹੀਦੀਆਂ ਪਾਈਆਂ, ਜਾਂ ਜਿਹੜੇ ਕੱਲੂ ਘਾਰੇ ਘਾਲੇ, ਉਹ ਇਤਿਹਾਸ ਦੇ ਰੂਪ ਵਿੱਚ ਸਾਹਮਣੇ। ਇੱਥੇ ਇੱਕ ਗੱਲ ਗੌਰ ਮੰਗਦੀ ਹੈ ਕਿ ਜਿੱਥੇ ਗੱਲ ਗੁਰੂ ਘਰ ਦੀ ਆਉਂਦੀ ਹੈ ਜਾਂ ਗੁਰਸਿੱਖਾਂ ਦੀ ਆਉਂਦੀ ਹੈ, ਉੱਥੇ ਅਸੀਂ ਸ਼ਬਦ ਵਰਤਦੇ ਹਾਂ ਸਾਕਾ, ਉੱਥੇ ਅਸੀਂ ਸ਼ਬਦ ਵਰਤਦੇ ਹਾਂ ਧਰਮ ਯੁੱਧ, ਉੱਥੇ ਅਸੀਂ ਸ਼ਬਦ ਵਰਤਦੇ ਹਾਂ ਕੱਲੂ ਘਾਰਾ। ਪਰ ਜਦੋਂ ਅਸੀਂ ਦੂਸਰਿਆਂ ਦੀ ਗੱਲ ਕਰਦੇ ਹਾਂ, ਉੱਥੇ ਅਸੀਂ ਸ਼ਬਦ ਵਰਤਦੇ ਹਾਂ ਜੰਗ, ਉੱਥੇ ਅਸੀਂ ਸ਼ਬਦ ਵਰਤਦੇ ਹਾਂ ਯੁੱਧ, ਉੱਥੇ ਅਸੀਂ ਸ਼ਬਦ ਵਰਤਦੇ ਹਾਂ ਲੜਾਈ, ਉੱਥੇ ਅਸੀਂ ਸ਼ਬਦ ਵਰਤਦੇ ਹਾਂ ਕਤਲਿਆਂ। ਇਹ ਫਰਕ ਕਿਉਂ? ਜਿਸ ਗੁਰੂ ਦੇ ਸਿੱਖ ਮੈਦਾਨੇ ਜਾਂਦੇ ਜੇ ਜੂਝ ਰਹੇ ਨੇ, ਉਹ ਸਾਕੇ ਨੇ, ਉਹ ਧਰਮ ਯੁੱਧ ਨੇ, ਉਹ ਘੱਲੂਘਾਰੇ ਨੇ, ਇਸ ਤਰ੍ਹਾਂ ਕਿਉਂ? ਚੱਲਦੇ ਚੱਲਦੇ ਆਪਾਂ ਧੂਪ ਮੰਤਰ ਦੋ ਗੱਲਾਂ ਸਾਂਝੇ ਕਰਦੇ ਚੱਲੀਏ। ਗੁਰੂ ਸਵਾਲਿਓ, ਜਿਹੜਾ ਸਾਕਾ ਸ਼ਬਦ ਹੈ ਨਾ, ਸਾਕਾ ਉਦੋਂ ਹੋਂਦ ਵਿੱਚ ਆਉਂਦਾ ਹੈ ਜਦੋਂ ਚਾਰ ਚੀਜ਼ਾਂ ਇਕੱਠੀਆਂ ਹੋਣ। ਅਸੀਂ ਕਹਿੰਦੇ ਹਾਂ ਨਾ ਸਾਕਾ ਸਰਹੰਦ, ਸਾਕਾ ਚਾਂਦਨੀ ਚੌਂਕ, ਸਾਕਾ ਨਨਕਾਣਾ ਸਾਹਿਬ, ਸਾਕਾ ਸ਼ਬਦ ਵਰਤਦੇ। ਅਸੀਂ ਕਿਤੇ ਵੀ ਸ਼ਬਦ ਵਰਤਿਆ ਕਿ ਕਤਲੇਆਮ ਨਨਕਾਣਾ ਸਾਹਿਬ, ਕਿਤੇ ਵੀ ਸ਼ਬਦ ਵਰਤਿਆ ਲੜਾਈ ਸਰਹੰਦ, ਸਾਕਾ ਸ਼ਬਦ ਵਰਤਦੇ ਆ। ਜਿੱਥੇ ਚਾਰ ਚੀਜ਼ਾਂ ਇੱਕ ਥਾਂ ਤੇ ਇਕੱਠੀਆਂ ਹੋਣ ਉੱਥੇ ਸਾਕੇ ਦਾ ਰੂਪ ਆਉਂਦਾ। ਉਹ ਚਾਰ ਚੀਜ਼ਾਂ ਨੇ ਕਤਲ, ਕਾਤਲ, ਮਕਤਲ ਤੇ ਮਕਤੂਲ। ਚਾਰ ਚੀਜ਼ਾਂ ਜਦੋਂ ਇੱਕ ਸਥਾਨ ਤੇ ਆਉਂਦੀਆਂ ਉੱਥੇ ਸਾਕਾ ਵਾਪਰਦਾ। ਕਤਲ, ਜਿਸ ਮਨੁੱਖ ਦਾ ਕਤਲ ਹੋਣਾ ਹੋਵੇ, ਕਾਤਲ, ਜਿਸ ਮਨੁੱਖ ਨੇ ਕਤਲ ਕਰਨਾ ਹੋਵੇ, ਮਕਤਲ, ਜਿਸ ਥਾਂ ਤੇ ਕਤਲ ਹੋਣਾ ਹੋਵੇ, ਮਕਤੂਲ, ਜਿਸ ਚੀਜ਼ ਨਾਲ ਕਤਲ ਕਰਨਾ ਹੋਵੇ। ਇਹ ਚਾਰ ਚੀਜ਼ਾਂ। ਹੁਣ ਜਦੋਂ ਅਸੀਂ ਜੈਨ ਚ ਸੋਚਦੇ ਹਾਂ ਕਿ ਹਰ ਸ਼ਹੀਦ ਨੂੰ ਇਹ ਚਾਰ ਚੀਜ਼ਾਂ ਇਕੱਠੀਆਂ ਮਿਲਦੀਆਂ ਨੇ, ਭਾਵੇਂ ਉਹ ਮੈਦਾਨੇ ਜਾਂਦੇ, ਪਰ ਗੁਰੂ ਸਵਾਲਿਓ ਇੱਥੇ ਇੱਕ ਥੋੜਾ ਜਿਹਾ ਫਰਕ ਹੈ। ਸਾਕੇ ਦਾ ਅਰਥ ਇਹ ਹੈ ਕਿ ਸ਼ਹੀਦੀ ਪਾਉਣ ਵਾਲਾ ਖੁਦ ਇਹ ਤਿੰਨਾਂ ਚੀਜ਼ਾਂ ਦੇ ਵਿੱਚ ਜਾ ਕੇ ਪਵੇ, ਭੱਜੇ ਗਏ, ਜਿਸ ਤਰ੍ਹਾਂ ਪੰਚਮ ਪਾਤਸ਼ਾਹ ਖੁਦ ਸ਼ਹੀਦ ਹੋਣ ਗਏ। ਕਾਤਲ ਪਿੱਛੇ ਨਹੀਂ ਆਇਆ, ਗੁਰੂ ਸਾਹਿਬ ਗਏ ਨੌਵੇਂ ਪਾਤਸ਼ਾਹ ਚਾਂਦਨੀ ਚੌਂਕ ਵਿੱਚ, ਖੁਦ ਗਏ ਨੇ, ਕਤਲ ਹੋਣ ਵਾਲਾ ਕਤਲ ਕਰਨ ਵਾਲੇ ਨੂੰ ਜਾ ਰਿਹਾ, ਕਤਲ ਹੋਣ ਵਾਲਾ ਖੁਦ ਉਸ ਸਥਾਨ ਤੇ ਜਾ ਰਿਹਾ ਜਿੱਥੇ ਉਹਨੂੰ ਕਤਲ ਕਰਨਾ ਹੈ। ਮਕਤਲ, ਕਤਲ ਹੋਣ ਵਾਲਾ ਖੁਦ ਉਸ ਥਾਂ ਤੇ ਜਾ ਰਿਹਾ ਜਿੱਥੇ ਉਸਨੂੰ ਕਤਲ ਕੀਤਾ ਜਾਏਗਾ, ਜਿਸ ਚੀਜ਼ ਨਾਲ ਕਤਲ ਕੀਤਾ ਜਾਏਗਾ।
मकतूल, कतल कातल मकतल ते मकतूल। एक ना बहुत ही वधिया शेर लिखा है नवे पाशा ने सुबह कोई किसी शहर में जितो वार्तालाप होता है ना काजी के नाम उदो नवे पाशा ने जितो इन्हें सुनाम कबूल करने की गल करते ने उस वेले का जरा सीनो खींचता है तो कहते गुरु साहब कहते ने ये जान तो आनी जानी है, इस जान की कोई बात नहीं, जिस धज से कोई मकतल में गया वो शान सलामत रहती है। कि ये जी जान है ना ये तो होनी जानी है, पर वही गल है कि जो कोई शहीदी पाने जाता है ना तो किहड़े दौर ना जाता है, ये गल लगी है वो शहीद होने किस तरह गया ये गल लगी है। चलो मैं थोड़ा जा अपने रोकवा अपने विषय वाल, सो साका उदो वापरता है, पर दुनिया के इतिहास में कितने भी सानू होर यह नहीं मिलता कि कतल होने वाला खुद किसी कतल करने वाले के कोल गया हो। उस तो बाद वाली होंगी जी धर्म युद्ध की। धर्म युद्ध की होंगे वो युद्ध जेडे धर्म हेत सीस जिन दी जेडे धर्म के कामों के विच मोहरे लग के जंगे मैदान में शहीदी प्राप्त कर धर्म कार्य छे पाशाह ने चार जंगा लड़िया धर्म कार्य। उस तो बाद वाली होंगी कद्दू कार इसनों असं बाद चो साझे करते हैं ना ही पैदल चलते हैं जंग जंग के की अर्थ ने जो असं दूसरिया जंगा बारे गल करते हैं जिथे असं ये शब्द साका नहीं वापरते। जंग शब्द ध्यान नाल असं देखिए जंग असं उस लड़ाई नूं कहते हैं जिहड़ी जाग जोरू ते जमी तीन चीजा वास्ते लड़ाई हुई है। जाग धन संपदा सोने वास्ते, जोरू इस्त्री वास्ते ते जमीन जमीन हथियाउण वास्ते। पर गुरु सवारे गुरु घर दे विच कितने भी कोई भी जंग इन्हां तीनां चीजां बारे नहीं होई, इस करके असीं कल्लू घरे साके या धर्म युद्ध अर्थ वाले। किन्ने कमाल दी गल है ना जदों असीं जंग दे अक्षर लिखदे हां ते जिच्छे तों लिखदे हां, पर जो असि जमीन लिखते हैं जिजे तो, जोरू लिखते हैं जिजे तो, जल जोरू ते जमीन जेडे तिने जिजे ने ना जंग दे विच। पर गुरु सवारियो गुर सिखां ने किते भी जल जोरू या जमीन वास्ते लड़ाई नहीं कीती। हां हिंदुस्तान का प्राचीन इतिहास देखिए ना उसे किसी ना किते जल या जोरू जमीन वास्ते दो वे महाग्रंथा के जंग आते हैं, भावे महाभारत है भावे रामायण है। अस सारे जानते हैं एक सीता मैया वास्ते एक पांचाली वास्ते, पर गुरु घर हूँ इस तो अगला शब्द आता है कद्दू घर। गुरु सवारियों मैं अज आप जी कद्दू घर बाबत ही विचार साझे करा क्योंकि पिछले दो चार दिन पहले ही वे कद्दू घर का दिवस जरा लगे। तो मेरे मन की सत्ता तो यह कि इन्हों चीजों से जरूर संगत का विचार संत करना चाहिए। कद्दू घर के की अर्थ है ओ कोल ओ कोल ओ युद्ध जेड़ा जितन या हारन वास्ते ना रखा जाए। जंग जी होंगी है लड़ाई जी होंगी है उसका एक मोटो होंगे जितना, जा जितनी जोरू जितनी या जमीन जितनी ये जंग के नियम ने। पर कद्दू घर के कुछ जितना नहीं होंगे फिर लड़ाई लड़ गई साढ़े जहन च एक गल आ गई ना जो जितना ही कुछ नहीं असं तो फिर लड़ना क्यों है। किसी को बर्बाद करने वास्ते नहीं लड़ना, अपने आप को आबाद करने वास्ते लड़ना, अपनी कौम को बरकरार रखने वास्ते लड़ना, अणख दे विच जीना ते उसे अणख नूं बरकरार रखदिया उसे आजादी नूं बरकरार रखदिया शहीदी पा जाणी उस लड़ाई नूं असीं कद्दू घर जंग दे विच जित जां हार हुंदी है, पर कद्दू घर उदों तक चलदे ने। कद्दू घर असीं उस जंग नूं कहिंदे आ उस लड़ाई नूं, माफ करना मैनूं शब्दां दी घाट करके जंग लफ्ज़ वरतना पवेगा, उस
ਦੁੱਧ ਨੂੰ ਅਸੀਂ ਘੱਲੂਘਾਰਾ ਕਹਿੰਦੇ ਹਾਂ ਜਦੋਂ ਤੱਕ ਸਾਡੇ ਸਰੀਰ ਦੇ ਵਿੱਚ ਸਵਾਸ ਹੈ ਤੇ ਅਸੀਂ ਆਪਣੀ ਅਣਖ ਦੇ ਵਾਸਤੇ, ਆਪਣੀ ਇੱਜ਼ਤ ਵਾਸਤੇ, ਆਪਣੀ ਆਬਰੂ ਵਾਸਤੇ, ਆਪਣੇ ਧਰਮ ਵਾਸਤੇ, ਆਪਣੀ ਕੌਮ ਵਾਸਤੇ, ਆਪਣੇ ਗੁਰੂ ਵਾਸਤੇ ਜਿੰਦੇ ਹਾਂ ਉਦੋਂ ਤੱਕ ਲੜਨਾ। ਸ਼ਾਇਦ ਇੱਕ ਪੰਕਤੀ ਮੈਂ ਸਾਂਝੀ ਕਰਦੇ ਚੱਲਾਂ, ਥੋੜਾ ਜਿਹਾ ਸੌਖ ਹੋਏਗਾ ਸਮਝਣ। ਅਸੀਂ ਇੱਕ ਪੰਕਤੀ ਪੜ੍ਹਦੇ ਆ ਵੀ ਸਿਰ ਜਾਏ ਨਾ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ, ਸਿੱਖੀ ਸਿਦਕ ਨਾ ਜਾਏ ਜਿਵਾਂ ਚਿਰ ਮੇਰੇ ਤਨ ਚ ਸਵਾਸ ਹੈ ਜੂਝਦੇ ਰਹਿਣਾ। ਇਹਨੂੰ ਘੱਲੂ ਕਰ ਜੰਗ ਦੇ ਵਿੱਚ ਜਿੱਤ ਤੇ ਹਾਰ ਹੁੰਦੀ ਹੈ, ਪਰ ਘੱਲੂ ਕਰ ਦੇ ਅਰਥ ਨੇ ਆਪਣੀ ਅਣਖ ਨੂੰ ਬਰਕਰਾਰ ਰੱਖਦਿਆਂ, ਆਪਣੀ ਇੱਜ਼ਤ ਨੂੰ ਬਰਕਰਾਰ ਰੱਖਦਿਆਂ ਜਿੰਨਾ ਚਿਰ ਸਵਾਸ ਹੈ। ਖਾਲਸਾ ਸੋਏ ਚੜੇ ਨਿੱਤ ਤਰੰਗ, ਖਾਲਸਾ ਸੋਏ ਕਰੇ ਨਿੱਤ ਜੰਗ। ਜਿੱਥੇ ਬਾਹਰੀ ਜੰਗ ਦੀ ਗੱਲ ਕੀਤੀ ਹੈ ਨਾ, ਇਹ ਵੀ ਖਾਲਸਾ ਲੜਾਕੂ ਹੈ, ਉੱਥੇ ਅੰਦਰ ਦੇ ਪੰਜ ਵਿਕਾਰਾਂ ਨਾਲ ਵੀ ਖਾਲਸਾ ਜੰਗ ਕਰਦਾ, ਕਾਮ ਕ੍ਰੋਧ ਲੋਭ ਅਹੰਕਾਰ। ਇੱਥੇ ਇੱਕ ਬੇਨਤੀ ਮੈਂ ਕਰਦਾ ਹੋਰ ਚੱਲਾਂ, ਜੋ ਅੱਜ ਕੱਲ੍ਹ ਸਾਡੇ ਨੌਜਵਾਨਾਂ 'ਚ ਵਾਹ ਚੱਲੀ ਹੈ ਨਾ ਅਣਖ ਦੀ, ਅਣਖ ਤੇ ਗੁੰਡਾਗਰਦੀ 'ਚ ਬਹੁਤ ਫਰਕ ਹੈ, ਇਹ ਤੋਂ ਵੱਖਰੀਆਂ ਗੱਲਾਂ ਨੇ। ਅੱਜ ਕੰਨਾਂ 'ਚ ਲੱਤੀਆਂ ਪਾ ਕੇ, ਗਲੇ 'ਚ ਪਰਦੇ ਪਾ ਕੇ, ਟਰੈਕਟਰ ਦੇ ਗੰਡਾਸੇ ਰੱਖ ਕੇ ਆਪਣੇ ਆਪ ਨੂੰ ਅਣਖੀ ਖਾ ਲਿਆ, ਇਹ ਵੱਖਰੀ ਗੱਲ ਹੈ, ਇਹ ਤੇ ਔਰੰਗਜ਼ੇਬ ਦੇ ਟਾਈਮ ਤੇ ਹੁੰਦਾ ਰਿਹਾ। ਅਣਖ ਦੇ ਅਰਥ ਨੇ ਜਿੱਥੇ ਆਪਣੀ ਇੱਜ਼ਤ ਬਰਕਰਾਰ ਰੱਖਣੀ, ਉੱਤੇ ਕਿਸੇ ਦੀ ਦੂਜੇ ਦੀ ਇੱਜ਼ਤ ਆਏ ਉੱਥੇ ਔਖਾ ਵੇਲਾ ਆਵੇ ਤੇ ਆਪ ਖੜੇ ਹੋ ਜਾਓ, ਇਹ ਨਹੀਂ ਕਿ ਦੂਜੇ ਦੀ ਇੱਜ਼ਤਾਂ ਲਈ ਹੱਥ ਪਾਈ ਜਾਈਏ। ਇਹ ਅੜਕ ਲਿਆ ਗੁਰੂ ਸਵਾਲਿਓ। ਮੈਂ ਚੱਲਦਾ ਚੱਲਦਾ ਟੂਕ ਮਾਤਰ ਇੱਕ ਹੋਰ ਗੱਲ ਸਾਂਝੀ ਕਰਾਂ। ਮੈਂ ਬੇਨਤੀ ਕਰਾਂਗਾ ਵੀਰ ਜੀ ਨੂੰ ਭੈਣੀ ਸਾਹਿਬ ਦੇਣੀ ਹੈ ਕਿ ਜਦੋਂ ਮੇਰਾ ਸਮਾਂ ਹੋ ਜਾਏਗਾ ਉਹ ਇਸ਼ਾਰਾ ਕਰਾਂ। ਗੁਰੂ ਸਵਾਲੇ ਜਦੋਂ ਅਸੀਂ ਦਸਮ ਪਾਤਸ਼ਾਹ ਦੀ ਬਾਣੀ ਨੂੰ ਧਿਆਨ ਨਾਲ ਪੜ੍ਹਦੇ ਹਾਂ ਨਾ, ਤੇ ਦਸਮ ਪਾਤਸ਼ਾਹ ਦੀ ਬਾਣੀ ਵਿੱਚ ਹੈਰਾਨ ਕਰਨ ਵਾਲੀ ਇੱਕ ਗੱਲ ਇਹ ਕਿ ਗੁਰੂ ਸਾਹਿਬ ਨੇ ਆਪਣੀ ਬਾਣੀ 'ਚ ਕਿਤੇ ਵੀ ਤਲਵਾਰ ਨੂੰ ਤਲਵਾਰ ਨਹੀਂ ਲਿਖਿਆ। ਤਲਵਾਰ ਸ਼ਬਦ ਨੂੰ ਗੱਲ ਆ ਕਿਸੇ ਅਣਖ ਦੀ ਇੱਜ਼ਤ ਬਚਾਉਂਦੀ, ਮੈਂ ਤਾਂ ਬੇਨਤੀ ਕਰਨ ਲੱਗਾ, ਉਹਦਾ ਇਹਨੇ ਵਿਸ਼ੇ 'ਚ ਨਹੀਂ ਸੀ ਹੈਗਾ। ਆਪਣੀ ਤਲਵਾਰ ਸ਼ਬਦ ਨੂੰ ਕਿਤੇ ਤਲਵਾਰ 'ਚ ਲਿਖਿਆ, ਗੁਰੂ ਸਾਹਿਬ ਦੀ ਦਸਮ ਪਾਤਸ਼ਾਹ ਦੀ ਬਾਣੀ ਵਿੱਚ ਤਲਵਾਰ ਸ਼ਬਦ ਸਿਰਫ ਦੋ ਵਾਰ ਆਉਂਦਾ ਹੈ ਤੇ ਉਹ ਮੁਗਲਾਂ ਵਾਸਤੇ। ਜਿੱਥੇ ਗੁਰੂ ਸਾਹਿਬ ਆਪਣੇ ਵਾਸਤੇ ਜਾਂ ਆਪਣੇ ਸਿੰਘਾਂ ਵਾਸਤੇ ਤਲਵਾਰ ਸ਼ਬਦ ਵਰਤਦੇ ਹਨ, ਉੱਥੇ ਵਰਤਦੇ ਨੇ ਤਰ ਵਾਰ, ਤਲਵਾਰ। ਪਰ ਅਸਲ ਵਿੱਚ ਸ਼ਬਦ ਕੀ ਹੈ? ਤਲਵਾਰ। ਹੁਣ ਇਹਦੇ ਅਰਥ ਕੀ ਨੇ? ਅਸੀਂ ਆਮ ਕਹਿੰਦੇ ਹਾਂ ਕਿ ਜਦੋਂ ਸਿੰਘ ਦੇ ਹੱਥ ਵਿੱਚ ਤਲਵਾਰ ਹੁੰਦੀ ਨਾ, ਉੱਥੇ ਪਾਣ ਹੁੰਦੀ ਹੈ, ਕਿਰਪਾ। ਇਹ ਕਿਰਪਾ ਸ਼ਬਦ ਕਿੱਥੋਂ ਬਣਿਆ? ਤਲਵਾਰ ਦੇ ਅਰਥ ਨੇ ਤਲ, ਨੀਵਾਂ, ਨੀਵਿਆਂ ਦੇ ਵਾਰ। ਜਿਹੜੇ ਮਨੁੱਖ ਨੇ ਸ਼ਸਤਰ ਪੜਿਆ, ਨੀਵੇਂ ਮਨੁੱਖ ਦੇ ਢਹਿੰਦੇ ਮਨੁੱਖ ਦੀ ਜਦੋਂ ਵਾਰ ਕਰਦਾ ਤੇ ਉਹ ਸ਼ਸਤਰ ਕਿਹੜੇ ਰੂਪ ਚ ਆਉਂਦਾ? ਤਲਵਾਰ ਦੇ ਰੂਪ ਵਿੱਚ। ਗੁਰੂ ਸਾਹਿਬ ਕਹਿੰਦੇ ਮੈਂ ਡਿੱਗਿਆਂ ਦੇ ਵਾਰ ਨਹੀਂ ਕਰਦਾ, ਡਿੱਗਿਆਂ ਦੇ ਜਿਹੜੇ ਵਾਰ ਕਰ ਰਹੇ ਨੇ। ਤਰ ਵਾਰ, ਤਰ ਦੇ ਅਰਥ ਨੇ ਉੱਚਿਆ, ਜਿਹਦੀ ਲੋੜ ਹੈ ਗੱਡੇ ਵਿੱਚ ਉੱਚੀ ਹੈ। ਜਿਹੜੇ ਹਾਕਮ ਅਨਿਆਇ ਕਰਦੇ ਨੇ, ਗਲਤਾਨ ਨੇ, ਜ਼ੁਲਮ ਕਰਦੇ ਨੇ, ਜਿਹੜੇ ਤਾਂ ਜਾਂਦੇ ਨੇ ਨਾ ਬਹੁਤੇ ਤਰ ਵਾਰ, ਮੈਂ ਉਹਨਾਂ ਦੇ ਵਾਰ ਕਰਨਾ, ਡਿੱਗਿਆਂ ਦੇ ਨਹੀਂ। ਤੇ ਉਹਨਾਂ ਦੇ ਵਾਰ ਵੀ ਕਿਉਂ ਕਰਦਾ? ਚੁੰਕਾਰ ਅਜਾ ਅਮਾ ਹਿੰਦੇ ਦਰ ਤੂੰ ਜਸ, ਕਿਉਂਕਿ ਜਦੋਂ ਉਹਨਾਂ ਨਾਲ ਮੈਂ ਗੱਲਾਂ ਬਾਤਾਂ ਦਾ ਇਹ ਮਸਲਾ ਸਾਂਝਾ ਕਰਨਾ ਚਾਹਿਆ, ਨਹੀਂ ਹੋ ਸਕਿਆ। ਉਹ ਨੀਵਿਆਂ ਦੀ ਪੱਤ ਰੋਲਦੇ ਨੇ ਤੇ ਨੀਵਿਆਂ ਦੀ ਪੱਤ ਬਚਾਉਣ ਵਾਸਤੇ, ਨੀਵਿਆਂ ਦੀ ਆਨ ਬਚਾਉਣ ਵਾਸਤੇ, ਨੀਵਿਆਂ ਤੇ ਕਿਰਪਾ ਕਰਨ ਵਾਸਤੇ। ਇਸ ਕਰਕੇ ਸਿੱਖ ਦੀ ਤਲਵਾਰ ਜਿਹੜੀ ਉਹ ਕਿਰਪਾ ਆਨ ਹੈ, ਤਲਵਾਰ ਸ਼ਬਦ। ਅਣਖ ਦੇ ਅਰਥ ਨੇ ਕਿਸੇ ਦੀ ਇੱਜ਼ਤ, ਅਣਖੀ ਬੰਦਾ ਕਿਸੇ ਦੀ ਇੱਜ਼ਤ ਬਚਾ ਸਕਦਾ ਹੈ। ਸੋ ਇਹ ਪੈਰਾ ਮੇਰੇ ਦਾ ਸੀ ਬਾਪ ਲਈ। ਮੈਂ ਅੱਗੇ ਚੱਲਾਂ ਘੱਲੂਘਾਰ। ਸਿੱਖ ਕੌਮ ਦੇ ਵਿੱਚ ਤਿੰਨ ਘੱਲੂਘਾਰੇ ਵਾਪਰੇ ਨੇ। ਸਭ ਤੋਂ ਪਹਿਲਾਂ ਘੱਲੂਘਾਰਾ 1748 ਦੇ ਵਿੱਚ ਜਿਹੜਾ ਸਾਡੇ ਲਾਗੇ ਕਾਟੂਵੰਡ ਸ਼ਾਹ ਹੈ ਇੱਥੇ ਵਾਪਰਦਾ ਹੈ, ਜਿਸ ਵਿੱਚ ਇੱਕ ਦਿਨ ਦੇ ਵਿੱਚ ਤਕਰੀਬਨ ਕਾਫੀ ਲੰਬਾ ਸਮਾਂ ਚੱਲਦਾ ਘੱਲੂਘਾਰਾ, ਪਰ ਵਿਦਵਾਨਾਂ ਦੇ ਜਿਹੜੇ ਅੰਕੜੇ ਨੇ 10 ਤੋਂ 12 ਹਜ਼ਾਰ ਸਿੰਘ ਜਿਹੜੇ ਸ਼ਹੀਦ ਹੁੰਦੇ, ਜਿਸ ਨੂੰ ਅਸੀਂ ਇਤਿਹਾਸ ਦੇ ਵਿੱਚ ਛੋਟੇ ਘੱਲੂਘਾਰੇ ਦੇ ਨਾਮ ਨਾਲ ਜਾਣਦੇ ਹਾਂ। ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਉੱਥੇ ਸ਼ਹੀਦਾਂ ਦੇ
यादगारी जी समाज भी बड़ी है दर्शन कर सकते। उस तो बाद चलते हैं दूसरा घलूघारा जिसको असि वे घलूघारे के नाम के नाम सांझ पाने 1762 जिस विच एक दिन 30 से 35 हजार सिंघणिया बजुर्ग के बच्चे शहीद होंगे जिसकी विचार असं अज करांगे। तीसरा घलूघारा 1984 दरबार साहब हरिमंदर साहब के जरा टैक। सो मैं तुहाडे नाल वड्डे घलूघारे बाबत कुछ विचार साझे करना। वड्डे घलूघारे वापरन पिछे कुछ कारण सन, की कारण सन कि साडे नाल घलूघारे वापरे। एक मैं बेनती करना वा कई बार असं ढाई ग्राम वाल जाते हैं या 1984 की भी गल करिए ना तो असं अपने बच्चों को दस दें। गुरमुख प्यारो मेरे जहन च एक ही गल आती है घलूघारे जेडे ना उन्होंने अणखी सूरमिया ना वापर नहीं वापर जेडे अन्याय नहीं देख सकते जेडे अपने धियां या भैन दियां लोड़ियां बादशाह नूं दे के ते अपने राज सेव करन उन्होंने भी घलूघारे वापरेंगे। घलूघारे तो उन्होंने वापरने ना जिन्होंने अपन इज्जत भी सेव रखनी है दूजिया की इज्जत भी जी ढक के रखनी बरकरार। पर इन्हें तो सेहत की लीए सवाल यह उठता है कि हम अभी सेहत की लीए की करना चाहिए। चलो एक वक्रा विषय है, मैं अपने विषय से आवा वड्डा घलूघारा 1762 वापरता है। इसके कारण की सर क्यों सिंघां ने एक घलूघारा वापरिया, क्यों सिंघां नूं शहीद किया गया, इस नूं जानने वास्ते असीं ना एक साल तो अजे पिछे चलते हैं। ते नाल दे नाल एक कारण इसका यह भी है कि जो सिख है ना इसने अपने गुरु तो गुरती ली है जी अणख की गल जी आप कर रहे थे भै कहो को देत नै पह मानत आन ना किसी को असं डराने तो ना किसी को असं डरते अणख है। ये गुरती जी है ना ये गुरु साहब ने सानू दिती सी। यही वजह से जो असं इतिहास को वाचते ना गुरु प्यारो तो हैरान हो जाएगा 1716 जो बंदा सिंह बहादुर बाबा बंदा सिंह बहादुर को शहीद किया जाता है उदे तो लैके 1762 तक 48 साल 8 हुक्मनामे जेडे ने उस वेले मोके की सरकार है हुक्मनामे सरकारी हुक्मनामे 8 हुक्मनामे आते ने आम तौर लुकाई के जिन्हों हुक्मनामे सिखा की कतलोगा लिखी होती है कि सिख जिथे भी मिलता ना उन्हों 48 साल 8 हुक्मनामे यह जो आते हैं। यह हुक्मनामे सब तो पहला बहादुर शाह जरा करता है, बहादुर शाह तो बाद फक्शियर होता है, फक्शियर हुक्मनामा करता है, फक्शियर तो बाद समद खान होता है वह हुक्मनामा करता है, समद खान तो बाद जकरिया खान होता है वह दो बार अपने जीवन में दो बार हुक्मनामा करता है, जकरिया खान तो बाद यहिया खान होता है वह भी हुक्मनामा करता है कि जिथे भी सिख मिलते उसे मारना, यहिया खान तो बाद मीर मंगू होता है यह भी अपने राजकाल सिखा के विरुद्ध कानून बना के अपने पिता पुरखा वगू ही दो बार हुक्मनामे करता है। ते बड़े कमाल की गल है सिर्फ हुक्मनामे नहीं करते अच्छा होंगे ना कि शूर देव की पुलिस ने कि 24 घंटे जिन्हों मर्जी मार दो खपा दो कोई केस नहीं बनेगा वह तो गल बड़ी दूर की है। गुरु सवार उलान होंगे कि जोड़ा सिख की 10 पाएगा उसनों 10 रुपए तो जोड़ा सिख न जिंदा या मुर्दा फड़ाएगा उसको 80 रुपए इनाम दिता जाएगा। हम 10 रुपए के 80 रुपये असं आम ही साढ़े जैन चंदे को इनाम नहीं है पर जो असं कैलकुलेशन करा ना गुरु सवार तो असं सोच भी नहीं सकते इन्नी वड्डी रकम बन जाती है। या तो 80 रुपये ला ले तो या फिर उसको एक मुरब्बा पैली ला दिता जाए। मेरे बजुर्ग इतने बैठे ने शायद मेरे वर्गे जो यूथ ने उन्होंने तो मुरब्बे के अर्थ भी नहीं पता हो गए। एक मुरब्बा पाली पैली 25 किले जमीन की या मतलब यह है कि उस वे 80 रुपये 25 किले जमीन जी खरीद सकते 25 एकड़ अच्छे 1 किले की कि कीमत है
ਘੱਟੋ ਘੱਟ 30 ਲੱਖ ਦੇ ਗਏ ਜਿਹੜੀ ਆਮ ਜਨਤਾ ਤੇ 30 ਲੱਖ ਨੂੰ ਅਸੀਂ 80 ਨਾਲ ਗੁਣਾ ਕਰ ਦਈਏ ਤੇ ਕਿੰਨੀ ਰਕਮ ਬਣਦੀ ਹੈ ਅੱਜ ਦੇ ਸਮੇਂ ਦੇ ਵਿੱਚ ਸਿੱਖ ਦੇ ਇੱਕ ਸਿਰ ਦਾ ਮੁੱਲ ਸੀ ਪਰ ਨਾਲ ਹੀ ਨਾਲ ਇੱਕ ਗਿਣਤੀ ਹੋਰ ਕਰਦਾ ਹਾਂ ਗੁਰੂ ਸਵਾਰਿਓ ਇਹ ਮੁੱਲ ਉਹਨਾਂ ਸਿਰਾਂ ਦਾ ਸੀ ਜਿੰਨਾ ਸਿਰਾਂ ਤੇ ਕੇਸ ਸਨ ਮੁੱਲ ਕੇਸਾਂ ਦਾ ਸੀ ਕੇਸਾਂ ਤੋਂ ਬਗੈਰ ਦੀ ਜਿੰਨਾ ਸਿਰਾਂ ਤੇ ਕੇਸ ਸਨ ਉਦੋਂ ਗੁਰੂ ਸਵਾਰਿਆ ਕੋਈ ਵੀ ਸਿੱਖ ਇਹੋ ਜਿਹਾ ਨਹੀਂ ਸੀ ਗੁਰੂ ਦਾ ਕਿ ਜਿਹਦੇ ਸਿਰ ਤੇ ਕੇਸ ਨਾ ਸੋ ਇਹ 48 ਸਾਲਾਂ ਦੇ ਵਿੱਚ 8 ਹੁਕਮਨਾਮੇ ਸਰਕਾਰੀ ਹੁਕਮਨਾਮੇ ਜਿਹੜੇ ਐਡ ਹੁੰਦੇ ਨੇ ਤੇ ਗੁਰੂ ਸਵਾਰਿਓ ਇਹਨਾਂ 48 ਸਾਲਾਂ ਦੇ ਵਿੱਚ ਜਦੋਂ ਅਸੀਂ ਸਾਰੀ ਕੈਲਕੂਲੇਸ਼ਨ ਕਰਦੇ ਹਾਂ ਨਾ ਬਹਾਦਰ ਸ਼ਾਹ ਤੋਂ ਲੈ ਕੇ ਮੀਰ ਮੰਨੂ ਤੱਕ ਤੇ ਮੇਰੀਆਂ ਭੈਣੋ ਇੱਕ ਵਾਰ ਸਾਡੀ ਆਤਮਾ ਜਿਹੜੀ ਨਾ ਝੰਝੋੜੀ ਜਾਂਦੀ ਹੈ 2 ਲੱਖ ਸਿੱਖ ਸੂਰਮੇ ਜਿਹੜੇ ਉਹ ਸ਼ਹੀਦ ਹੁੰਦੇ ਇਹਨਾਂ 2 ਲੱਖ ਸ਼ਹੀਦ ਸਮਾਂ ਆਪਣਾ ਰੁੱਖ ਪਲਟਦਾ ਅਸੀਂ ਆਪਣਾ ਛੋਟਾ ਜਿਹਾ ਗੌਰ ਕਰੀਏ 1761 ਅਬਦਾਲੀ ਦਾ 5ਵਾਂ ਹਮਲਾ ਮੀਰ ਮੰਨੂ ਤੋਂ ਬਾਅਦ ਅਬਦਾਲੀ ਆ ਜਾਂਦਾ ਹੈ ਨਾਦਰ ਸ਼ਾਹ ਦਾ ਵੀ ਪੇਚਾ ਪੈਂਦਾ ਸਿੱਖਾਂ ਦਾ ਨਾਦਰ ਸ਼ਾਹ ਤੋਂ ਬਾਅਦ ਅਬਦਾਲੀ ਆਉਂਦਾ ਮੈਂ ਅੱਜ ਵੱਡੇ ਗੱਲ ਬਾਰੇ ਗੱਲ ਕਰਕੇ ਇਸ ਕਰਕੇ ਅਬਦਾਲੀ ਦੀ ਗੱਲ ਸਿੱਖੀ ਕਰਦੇ 1761 ਦੇ ਵਿੱਚ 5ਵਾਂ ਹਮਲਾ ਅਬਦਾਲੀ ਕਰਦਾ ਉਸ ਵੇਲੇ ਦੀ ਸੁਪਰੀਮ ਪਾਵਰ ਜਿਹੜੀ ਹੈ ਉਹ ਮਰਾਠੇ ਉਭਰ ਕੇ ਆਉਂਦੇ ਨੇ ਮਰਾਠੇ ਆਪਣੇ ਮਹਾਰਾਸ਼ਟਰ ਤੋਂ ਮਾਰ ਕਰਦੇ ਦਿੱਲੀ ਤੱਕ ਪਹੁੰਚ ਜਾਂਦੇ ਇੰਨੇ ਪਾਵਰਫੁਲ ਉਸ ਵੇਲੇ ਪਾਵਰ ਚ ਨੇ ਮਰਾਠੇ ਤੇ ਮਰਾਠਿਆਂ ਦਾ ਸਾਹਮਣਾ ਉਸ ਵੇਲੇ ਅਬਦਾਲੀ ਨਾਲ ਹੁੰਦਾ ਹੈ ਅਬਦਾਲੀ ਮਰਾਠਿਆਂ ਦਾ ਜੰਗ ਦੇ ਮੈਦਾਨ ਵਿੱਚ ਮਰਾਠਿਆਂ ਦੀ ਉਹ ਹਾਲਤ ਕਰਦਾ ਹੈ ਕਿ ਉਹਨਾਂ ਨੂੰ ਲੱਕ ਤੋੜ ਵੀ ਹਾਰ ਦਿੰਦਾ ਹੈ ਤੇ ਉਹਨਾਂ ਦਾ ਜਿਹੜਾ ਮੇਨ ਜਥੇਦਾਰ ਹੈ ਜਿਸ ਨੂੰ ਅਸੀਂ ਸ਼ਦਾ ਸਿੰਘ ਰਾਓ ਕਹਿੰਦੇ ਹਾਂ ਉਹ ਮੌਤ ਦੇ ਘਾਟ ਕਰ ਦਿੰਦਾ ਉਸ ਜੰਗ ਤੋਂ ਬਾਅਦ ਗੁਰੂ ਸਵਾਰਿਓ ਮਰਾਠੇ ਦੁਬਾਰਾ ਕਦੇ ਜੰਗ ਦੇ ਮੈਦਾਨ ਵਿੱਚ ਨਹੀਂ ਆਏ ਅਬਦਾਲੀ ਨੇ ਐਸੀ ਮਾੜੀ ਹਾਰ ਦਿੱਤੀ ਉਹਨਾਂ ਨੂੰ ਕਿ ਉਹ ਉਭਰਵੀ ਸ਼ਕਤੀ ਵਿੱਚ ਦੁਬਾਰਾ ਹਿੰਦੁਸਤਾਨ ਚ ਉਭਰ ਕੇ ਕਦੀ ਨਹੀਂ ਆਇਆ ਮੈਂ ਤੁਹਾਨੂੰ ਇਹ ਬੇਨਤੀ ਤਾਂ ਕਰ ਰਿਹਾ ਕਿਉਂਕਿ ਸਿੰਘਾਂ ਦਾ ਪੇਚਾ ਘਰ ਜਾ ਕੇ ਫਿਰ ਉਸੇ ਅਬਦਾਲੀ ਦਾ ਕਹਿੰਦੇ ਵੀ ਆਮ ਅਬਦਾਲੀ ਸੀ ਹੁਣ ਉਹ ਮਰਾਠਿਆਂ ਦੀ ਲੁੱਟ ਖਸੁੱਟ ਕਰਕੇ ਉਹਨਾਂ ਨੂੰ ਮਾਰ ਕੇ ਉਹਨਾਂ ਦਾ ਜ਼ਮੀਨ ਜ਼ਰਦਾਦ ਜ਼ਬਤ ਕਰਕੇ ਜ਼ਰ ਜ਼ੋਰ ਤੇ ਜ਼ਮੀਨ ਹਥਿਆ ਕੇ ਵਾਪਸ ਜਾ ਰਿਹਾ ਹੈ ਤੇ ਇੱਧਰ ਸਿੰਘ ਜਿਹੜੇ ਨੇ 10 ਅਪ੍ਰੈਲ 1761 ਨੂੰ ਵਿਸਾਖੀ ਮਨਾਉਣ ਵਾਸਤੇ ਸਾਰੇ ਹਰਿਮੰਦਰ ਸਾਹਿਬ ਵਿਖੇ ਇਕੱਠੇ ਹੋਏ ਅਬਦਾਲੀ 3-4 ਮਹੀਨੇ ਇੱਥੇ ਆਉਂਦਾ ਰਟਲੀਆਂ ਬਣਾਉਂਦਾ ਲੁੱਟ ਖਸੁੱਟ ਕਰਦਾ ਮਰਾਠਿਆਂ ਨੂੰ ਮਾਰਨ ਤੋਂ ਬਾਅਦ ਵੀ ਇੱਥੇ ਰਹਿੰਦਾ ਹੁਣ ਇਸ ਦੇਸ਼ ਦਾ ਜਿਹੜਾ ਰੂਪ ਤੇ ਰੰਗ ਤੇ ਧਨ ਦੌਲਤ ਸੀ ਨਾ ਇਹ ਬਾਹਰਲੇ ਜਰਮਾਨੇ ਨੂੰ ਬੜਾ ਖਿੱਚਦੇ ਹੁੰਦੇ ਸੀ ਗੁਰੂ ਸਵਾਰਿਓ ਇਹ ਜਿਹੜੇ ਜਰਮਾਨੇ ਸੀ ਨਾ 3ਜੀ 4ਜੀ ਸਦੀ ਤੋਂ ਆਉਣੇ ਸ਼ੁਰੂ ਹੋ ਗਏ ਸੀ ਪਹਿਲਾਂ ਸਿਕੰਦਰ ਆਇਆ ਮੁਹੰਮਦ ਬਿਨ ਕਾਸਮ ਆਇਆ 300 ਸਿਪਾਹੀ ਲੈ ਕੇ ਆਇਆ ਤੇ ਸਾਡੇ ਮੁਲਕ ਨੂੰ ਲੁੱਟ ਕੇ ਲੈ ਗਿਆ ਗਜ਼ਨੀ ਆਇਆ ਫਿਰ ਇੱਕ ਵਾਰ ਬਾਬਰ ਵੀ ਆਇਆ ਸੀ ਤੇ ਜਿਹੜੇ ਮੇਰੇ ਬਾਬੇ ਨੇ ਦੇਗ ਸ਼ੁਰੂ ਕੀਤੀ ਸੀ ਨਾ ਦੇਗ ਰੱਖੀ ਸੀ ਉਸੇ ਗੁਰੂ ਨੇ ਸਾਨੂੰ ਦੇਗ ਵੀ ਬਣਾਈ ਸੀ ਸ਼ਬਦਾਂ ਦੀ ਉਸੇ ਗੁਰੂ ਬਾਬੇ ਨੇ ਉਸ ਬਾਬਰ ਨੂੰ ਜ਼ਾਬਰ ਕਿਹਾ ਸੀ ਦੇਗ ਤੇ ਦੇਗ ਦੀ ਰਮਤਾ ਪਹਿਲੇ ਪਾਤਸ਼ਾਹ ਤੋਂ ਹੀ ਹੋ ਗਈ ਮੇਰੇ ਪਹਿਲੇ ਪਾਤਸ਼ਾਹ ਦੇ ਹੁਕਮ ਹਨ ਜਿਉ ਤੋਂ ਪ੍ਰੇਮ ਖੇਡਣ ਦਾ ਚਾਹੋ ਸਿਰ ਧਾਰਕ ਤਲੀ ਗਲੀ ਦੇਗ ਦੇਗ ਦੀ ਪਰੰਪਰਾ ਜਿਹੜੀ ਸੀ ਪਹਿਲੇ ਪਾਤਸ਼ਾਹ ਨੇ ਸ਼ੁਰੂ ਕੀਤੀ ਉਸੇ ਪਰੰਪਰਾ ਨੂੰ 6ਵੇਂ ਪਾਤਸ਼ਾਹ ਨੇ ਮੀਰੀ ਪੀਰੀ ਦਾ ਨਾਮ ਦਿੱਤਾ ਤੇ ਉਸੇ ਮੀਰੀ ਪੀਰੀ ਦੀ ਪਰੰਪਰਾ ਨੂੰ 10ਵੇਂ ਪਾਤਸ਼ਾਹ ਨੇ ਸੰਤ ਸਿਪਾਹੀ ਦਾ ਰੰਗ ਰੂਪ ਉਹੀ ਸੀ ਚਲੋ ਮੈਂ ਇਸ ਪਾਸੇ ਨਾ ਜਾਵਾਂ ਸਿੰਘ ਸੂਰਮੇ ਜਿਹੜਾ ਦਲ ਖਾਲਸਾ ਜਿਹੜਾ ਉਦੋਂ ਹੋਂਦ ਚ ਆ ਗਿਆ ਸੀ 1617 ਗੁਰੂ ਮਹਾਰਾਜ ਮਾਰਕਨ 1761 ਈਸਵੀ 10 ਅਪ੍ਰੈਲ ਜਿਹੜਾ ਦਿਨ ਹੈ ਦਲ ਖਾਲਸਾ ਹਰਿਮੰਦਰ ਸਾਹਿਬ ਲੈ ਗਿਆ ਹੈ ਉੱਥੇ ਜਿਹੜੇ ਹਿੰਦੂ ਮੋਹਨ ਦੇ ਵੀਰ ਨੇ ਉਹ ਆਣ ਕੇ ਦਲ ਖਾਲਸਾ ਦੇ ਗਾੜੀ ਪੁਕਾਰ ਕਰਦੇ ਨੇ ਤੇ ਕਹਿੰਦੇ ਨੇ ਕਿ ਅਬਦਾਲੀ ਸਾਡੀ ਜ਼ਰ ਵੀ ਲੈ ਗਿਆ ਜ਼ੋਰੂ ਵੀ ਲੈ ਗਿਆ ਤੇ ਜ਼ਮੀਨ ਵੀ ਲੈ ਗਿਆ ਇਸ ਵੇਲੇ ਹਿੰਦੁਸਤਾਨ ਦੇ ਵਿੱਚ ਕੋਈ ਵੀ ਇਹੋ ਜਿਹੀ ਪਾਵਰ ਨਹੀਂ
ਜਿਹੜੀ ਉਸ ਨੂੰ ਰੋਕ ਸਕੇ। ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਅੰਦਾਜ਼ਨ ਸਿਰਫ 2200 ਜਿਹੜੀਆਂ ਸਾਡੀਆਂ ਗੁੱਡੀਆਂ ਨੇ। ਕੁਛ ਲੇਖਕ ਇਹ ਗੱਲ ਲਿਖਦੇ, ਵਿਦਵਾਨ ਇਹ ਲਿਖਦੇ ਨੇ 2200 ਕੁਆਰੀਆਂ ਕੁੜੀਆਂ। ਇਟ ਮੀਨਸ ਇਹ ਕਿ ਜਿਹੜੀਆਂ ਕੁਆਰੀਆਂ ਕੁੜੀਆਂ ਅਕਾਲੀ ਇਸ ਦੇਸ਼ ਦੀ ਇੱਜ਼ਤ ਲੈ ਕੇ ਜਾ ਰਿਹਾ ਸੀ, ਤਾਂ ਹੋਰ ਕੀ ਹੋਊ। 2200 ਜਿਹੜੀਆਂ ਗੁੱਡੀਆਂ ਨੇ, ਘੱਟੋ ਘੱਟ ਤੁਸੀਂ ਜੇ ਕਿਰਪਾ ਕਰੋ, ਜੇ ਖਾਲਸਾ ਚਾਹੇ ਤੇ ਉਹਦੇ ਸਾਹਮਣੇ ਅੜ ਸਕਦੇ ਨੇ, ਘੱਟੋ ਘੱਟ ਸਾਡੇ ਦੇਸ਼ ਦੀ ਸੰਸਕ੍ਰਿਤੀ ਦੀ ਇੱਜ਼ਤ ਨੂੰ ਬਚਾ ਲਿਆ ਜਾਏ। ਦਲ ਖਾਲਸਾ ਦੇ ਜਥੇਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਉਹ ਆਪਣੇ ਸਰਦਾਰਾਂ ਨੂੰ ਇਕੱਠ ਕਰਕੇ ਗੁਰਮਤਾ ਪਾਸ ਕਰਦੇ ਨੇ ਕਿ ਇਹ ਆਏ ਨੇ ਗੁਰੂ ਦੇ ਦਰ ਉੱਤੇ ਪ੍ਰਸ਼ਨ ਚਿੰਨ੍ਹ ਲੈ ਕੇ ਤੇ ਕੀ ਕੀਤਾ ਜਾਏ। ਇਹ ਤਾਂ ਸਾਡੀ ਪੁਰਾਣੀ ਰੀਤ ਚੱਲਦੀ ਆ ਰਹੀ ਆਈ ਹੈ ਨਾ, ਕਿ ਜਿਹੜਾ ਗੁਰੂ ਦੇ ਦਰ ਤੇ ਆ ਗਿਆ ਗੁਰੂ ਸਾਹਿਬ ਉਹਦੀ ਝੋਲੀ ਕਦੀ ਖਾਲੀ ਨਹੀਂ ਹੁੰਦੀ। ਜੋ ਸ਼ਰਨ ਆਵੇ ਇਸ ਕੰਠ ਲਾ ਗਿਆ, ਜਿਹੜਾ ਆ ਗਿਆ ਟੇਕਣਾ ਪੈਂਦਾ ਉਹਨੂੰ ਚੁੱਕ ਕੇ ਆਪਣੇ ਗਲੇ ਨਾਲ ਲਾਉਂਦਾ। ਖਾਲਸੇ ਦਾ ਇਹ ਗੁਣ ਹੈ, ਗੁਰਮਤਾ ਪਾਸ ਹੁੰਦਾ ਹੈ। ਸਾਰੇ ਸਿੰਘ ਸੂਰਮੇ ਜਿਹੜੇ ਨੇ ਉਹ ਤਿਆਰੇ ਕਸਦੇ ਨੇ, ਅਬਦਾਲੀ ਗੋਇੰਦਵਾਲ ਤੋਂ ਬਿਆਸ ਪਤਨ ਪਾਰ ਕਰ ਰਿਹਾ ਤੇ ਸਿੰਘ ਸੂਰਮੇ ਉੱਥੇ ਧਾਵਾ ਬੋਲਦੇ ਨੇ। ਉੱਥੇ ਅਬਦਾਲੀ ਦੇ ਨਾਲ ਦੋ ਹੱਥ ਹੁੰਦੇ ਨੇ, ਦੋ ਹੱਥ ਕਰਦੇ ਕਰਦੇ ਸਿੰਘ ਸੂਰਮੇ ਜਿਹੜੇ ਅਬਦਾਲੀ ਦੀ ਸਾਰੀ ਮੋਰਚਾਬੰਦੀ ਜਿਹੜੀ ਹੈ, ਸਾਰੀ ਯੁੱਧ ਨੀਤੀ ਜਿਹੜੀ ਹੈ ਉਹਨੂੰ ਪਰਖਦੇ ਨੇ। ਪਰ ਇਹਨਾਂ ਦੇ ਸਾਹਮਣੇ ਇੱਕ ਪ੍ਰਸ਼ਨ ਹੈ, ਕਿਉਂਕਿ ਜ਼ਰ ਜ਼ੋਰ ਤੇ ਜ਼ਮੀਨ ਵਾਸਤੇ ਨਹੀਂ ਗਏ। ਦਲ ਖਾਲਸਾ ਜ਼ਰ ਜ਼ੋਰ ਜ਼ਮੀਨ ਵਾਸਤੇ ਨਹੀਂ ਗਿਆ, ਅਣਖ ਵਾਸਤੇ ਗਿਆ। ਕਿਹੜੀ ਅਣਖ? ਜਿਹੜੇ ਉਹਨਾਂ ਦੇ ਦੇਸ਼ ਦੀ ਇੱਜ਼ਤ ਲੈ ਕੇ ਜਾ ਰਿਹਾ ਉਸ ਇੱਜ਼ਤ ਨੂੰ ਵਾਪਸ ਲਿਆਉਣ ਵਾਸਤੇ। ਇਸ ਕਰਕੇ ਤੁਹਾਨੂੰ ਘਰ ਗੱਲਾਂ ਵਾਪਰ। ਹੁਣ ਗੁਰੂ ਸਵਾਰੀ ਇੱਕ ਤਾਂ ਲੋਕ ਗੱਲਾਂ ਤੁਹਾਡੇ ਨਾਲ ਕਰਾਂਗੇ। ਇੱਕ ਆਮ ਗੱਲ ਪ੍ਰਚਲਿਤ ਹੈ ਕਿ ਸਿੰਘਾਂ ਦੇ ਨਾ 12 ਵੱਜਦੇ ਨੇ। ਇਹ ਸਿੰਘਾਂ ਦੇ 12 ਉਦੋਂ ਤੋਂ ਵੱਜਣੇ ਸ਼ੁਰੂ ਹੋਏ, ਕਿਉਂਕਿ ਇਹ ਪ੍ਰਸ਼ਨ ਮਿੱਤਰ ਕਿਸੇ ਨੇ ਕੀਤਾ ਸੀ। ਇੱਕ ਅਨੁਮਾਨ ਸੀ, ਘੜੀਆਂ ਨਹੀਂ ਸੀ ਹੁੰਦੀਆਂ ਉਦੋਂ, ਤਾਰਿਆਂ ਦੀ ਲੌਂਗ ਦਾ ਇੱਕ ਅਨੁਮਾਨ ਲਾਇਆ ਜਾਂਦਾ ਸੀ ਕਿ ਹੁਣ ਇੰਨਾ ਸਮਾਂ ਹੋ ਗਿਆ ਤੇ ਰਾਤ ਦੇ ਅੱਧੀ ਰਾਤ ਤਕਰੀਬਨ ਲਗਭਗ 12 ਵਜੇ ਦੇ ਲਾਗੇ ਛੱਡੇ ਸਿੰਘ ਹੱਲਾ ਕਰਦੇ ਸੀ। ਉਹਦੇ ਦੋ ਕਾਰਨ ਸੀ। ਪਹਿਲਾ ਕਾਰਨ ਕਿ ਜਿੰਨੀ ਇਹ ਮੁਗਲ ਫੌਜ ਸੀ ਇਹ ਸ਼ਬਾਬ ਕਬਾਬ ਖਾ ਪੀ ਕੇ ਸੁੱਤੀ ਹੁੰਦੀ ਸੀ, ਤੇ ਦੂਸਰਾ ਇਹਨਾਂ ਨੇ ਕਾਫੀ ਰਸਤਾ ਜਿਹੜਾ ਤੈਅ ਕੀਤਾ ਹੁੰਦਾ ਸੀ, ਇਹ ਥੱਕੇ ਹੁੰਦੇ ਸੀ, ਕਿਉਂਕਿ ਉੱਥੇ ਮਰਨ ਜਾਂ ਮਾਰਨ ਦੀ ਗੱਲ ਨਹੀਂ ਸੀ। ਉੱਥੇ ਨਿਸ਼ਾਨਾ ਕੀ ਸੀ? ਉਹ 2200 ਹਿੰਦੂ ਗਰੀਬ ਕੁਆਰੀਆਂ ਕੁੜੀਆਂ ਨੂੰ ਛਡਾਉਣ। ਸਾਡੇ ਪ੍ਰਚਾਰਕ ਨਾ ਬੜੇ ਆਰਾਮ ਨਾਲ ਗੱਲ ਕਹਿੰਦੇ ਨੇ, ਸਿੰਘ ਗਏ ਰਾਤੀ 12 ਵਜੇ ਹਮਲਾ ਕੀਤਾ, ਕੁੜੀਆਂ ਛਡਾ ਕੇ ਦੇ ਲੈ। ਗੁਰੂ ਸਵਾਰੀ ਇੱਕ ਥੋੜਾ ਜਿਹਾ ਸੀ ਨਾ, ਕੋਖ ਕਰੀਏ, ਥੋੜਾ ਜਿਹਾ ਵਿਚਾਰ ਕਰੀਏ, 2200 ਗੁੱਡੀਆਂ ਤੇ 2200 ਗੁੱਡੀਆਂ ਲਿਆਉਣ ਵਾਸਤੇ ਸਾਨੂੰ ਘੱਟੋ ਘੱਟ 2200 ਘੋੜੇ ਵੀ ਚਾਹੀਦੇ ਨੇ। ਬੜੀ ਆਸਾਨੀ ਨਾਲ ਕਹਿ ਦਿੰਦੇ ਅਸੀਂ। ਫਿਰ ਉਹ ਜਿਹੜੀਆਂ ਗੁੱਡੀਆਂ ਅਬਦਾਲੀ ਲੈ ਕੇ ਜਾਂਦੇ ਆ ਉਹਦੇ ਮੇਜਰ ਦੇ ਕੁਰਸੀਆਂ ਤੇ ਬਿਠਾ ਦੀਆਂ ਹੋਣਗੀਆਂ, ਲੋਹੇ ਦੇ ਪਿੰਜਰਿਆਂ ਚ ਪਾਈਆਂ ਹੋਣਗੀਆਂ, ਲੋਹੇ ਦੇ ਸੰਗਲਾਂ ਨਾਲ ਬੰਨੀਆਂ ਹੋਣਗੀਆਂ। ਇਹ ਤੇ ਹੈ ਨਹੀਂ ਸੀਗੇ, ਉੱਥੇ ਲੱਡੂਆਂ ਦਾ ਇੱਕ ਡੱਬਾ ਪਿਆ ਸੀ, ਗਏ ਸਿੰਘ ਤੇ ਲੱਡੂ ਚੁੱਕ ਕੇ ਵਾਪਸ ਆ ਗਏ। ਉਹ ਪਿੰਜਰੇ ਵੀ ਤੋੜੇ ਹੋਣਗੇ, ਉਹ ਲੋਹੇ ਦੇ ਸੰਗਲ ਵੀ ਤੋੜੇ ਹੋਣਗੇ, ਤੇ ਕਿੰਨੇ ਵੀ ਚਿਰ ਦੇ ਟੁੱਟਦੇ ਹੋਣਗੇ, ਤੇ ਜਿੰਨਾ ਚਿਰ ਉਹ ਸੰਗਲ ਨਹੀਂ ਸੀ ਟੁੱਟਦਾ, ਜਿੰਨਾ ਚਿਰ ਉਹ ਪਿੰਜਰਾ ਨਹੀਂ ਸੀ ਟੁੱਟਦਾ, ਉਹਨਾਂ ਚਿਰ ਸਿੰਘ ਆਸੇ ਪਾਸੇ ਗੋਲ ਧਾਰਾ ਬਣਾ ਕੇ ਲੜਦੇ ਵੀ ਹੋਣਗੇ। ਸੋ ਇਹਨਾਂ ਚੀਜ਼ਾਂ ਨੂੰ ਜੇ ਅਸੀਂ ਮੁੱਖ ਰੱਖਦੇ ਨਾ, ਫਿਰ ਪਤਾ ਲੱਗਦਾ ਹੈ ਕਿ ਉਹ ਬਾਣੀ ਤੇ ਬਾਣੇ ਦਾ ਫਰਕ ਕਿਹੋ ਜਿਹਾ ਹੈ, ਉਹਨਾਂ ਦਾ ਜੀਵਨ ਉਹ ਦੇਗ ਤੇ ਟੇਕ ਕਿਹੋ ਜਿਹੀ ਵਾਈ ਹੋਊਗੀ। ਨਹੀਂ ਉਹ ਸੀ ਇੱਕ ਗੱਲ ਕਹੀ ਜਿਹੜਾ ਦੇਗ ਟੇਕ ਫਤੇ, ਜਿੰਨਾ ਚਿਰ ਸਿੰਘ ਇਹਨਾਂ ਦੋਵਾਂ ਚੀਜ਼ਾਂ ਨਾਲ ਜੁੜਿਆ ਨਾ, ਉਹਦੀ ਹਰ ਮਦਾਨ ਫਤੇ। ਹੁਣ ਸਿੰਘ ਸੂਰਮੇ ਕਿਸੇ ਨਾਲ ਲੜ ਲੈਣਾ ਬਹੁਤ ਸੌਖਾ ਹੈ, ਕਿਸੇ ਨੂੰ ਲੜਦੇ ਹੋਏ ਚੀਰ ਕੇ ਵਿੱਚੋਂ ਦੀ ਨਿਕਲ ਜਾਣਾ ਬਹੁਤ ਸੌਖਾ ਹੈ। ਗੁਰੂ ਸਵਾਰਿਓ ਪਹਿਲਾਂ ਲੜਨਾ, ਲੜਦੇ ਲੜਦੇ ਉਹ ਜਿਹੜਾ ਸਮਾਨ ਅਸਬਾਬ ਰੱਖਿਆ ਹੋਊਗਾ ਉਹ ਉਹਨਾਂ ਨੇ ਆਪਣੇ ਘੇਰੇ ਦੇ ਵਿੱਚ ਐਨ ਸੈਂਟਰ ਚ ਰੱਖਿਆ ਹੋਊਗਾ। ਲੜਦੇ ਲੜਦੇ ਪਹਿਲਾਂ ਉਸ ਘੇਰੇ ਦੇ ਵਿੱਚ ਜਾਣਾ, ਉੱਥੇ ਜਾ ਕੇ ਸੰਗਲ ਤੋੜਨੇ, ਉੱਥੇ ਜਾ ਕੇ ਲੋਹੇ ਦੀਆਂ ਸਲਾਖਾਂ ਤੋੜਨੀਆਂ, ਉਹਨਾਂ ਗੁੱਡੀਆਂ ਨੂੰ ਆਜ਼ਾਦ ਕਰਨਾ, ਉਹਨਾਂ ਗੁੱਡੀਆਂ ਨੂੰ ਲਿਆਉਣ ਵਾਸਤੇ ਵੀ 2200 ਘੋੜੇ ਕਿਹੜੇ ਉਹ ਲਿਆਉਣੇ ਤੇ ਫਿਰ ਉਹਨਾਂ ਨੂੰ ਆਜ਼ਾਦ ਕਰਨਾ। ਤੇ ਪਿੱਛੇ ਜਿਹੜਾ
कुछ गीत जड़े असी सुनते हैं सभ्याचार के नाम से। एक गीत आया सी आगे पगा कोस्तियां वाले तू बरसिए रे रंगले दुपट्टे वाले गुरु सवारे पगा कोस्तियां वाले किसी की इज्जत घर लैके आते सी किसी की इज्जत चुकन नहीं सी आते। जे पगा कोस्तियां वाले से ना इन्ना वेले कोई लोग कहते सी आ गए ने निहंग बुआ बोल दे निसंग हाडी इज्जत दे राखे आ गए ਵਾਹਿਗੁਰੂ ਜੀ ਕਾ ਖਾਲਸਾ।